मैं सोचती सी आज कि अपा कल फतेहपुर हो आइए। देखिए मम्मी ने भी दो तीन बार कहता आजो आजो। आपा उठ जाके की करना, इत्थे बैठी रह, किधर नहीं बरागे जांदे। नहीं मैनू नहीं पता, मैं तो जाना, ब्याह तो बाद अपा एक बार भी नहीं गए। देखियो बग चलियो। चल ठीक है, कल नू जावे आ, मैं एक दो दिन दे छुट्टियां ले लेना। हां जी तुसी छुट्टियां ले लो, नाले अमन ते वीर जी नू कह दियो कि अपने बंडे दा कम कर लेण। ओ जद ओ जानगे उना दे बंडे दा कम अपा कर लांगे। चल ठीक है, मैं कह आउणा भाई नू। जसे भाई, भाई आ जा हरमना, खुले जा गेट। भाई हाँ हरमना, की काम जी? भाई रावण बाला कही जाती है कि आपा फतेहपुर जाना, तो असी कल नू फतेहपुर जा रहे हैं। पर कल नू तो असी जाना सी फतेहपुर। हाँ हरमना, असी भी जा रहे हैं कल नू। भाई जे आपा सारे बागे तक रहे कि मैं सरू बापू हो गला, जे आप अगे पिछे जाइए। पर वीर जी कल तो असि दोहा ने जाना, आ देख लो मैं तो तैयारी भी करी बैठी हाँ, तुसी दोवे देख लो कि मैं करना आपदा। और हरमना तेरी भरजाई ने कपड़े भी प्रेस करके पार करे, तुसी आपदा देख लो, कल तो असि जाने ही जाना। चल फिर भाई मैं रावण नू पुछदा आ, नहीं फिर आप चारो बग जाएंगे, मैनू पता उन्हें मनना तो है नहीं, कलेसे करूगी। चल देख ला भाई कोई नहीं। तेल बाजूगा, कठे बग जाएंगे सारे जाने। मेनू नहीं पता, मैं नहीं जाना तो नहीं जाना, आप कि मर्जी करो। ओ चल चंगा बाबा, पुछ लू मैं होर गड्डी किसे दी। थैंक यू। हां जी सत श्री अकाल जी सारे नूं। जिवें कि तुहानूं पता अज दे टाइम दे विच हर कोई नौकरी लभ रहा, ते नौकरियां मिल भी बहुत घट रहियां ने, ते मैं अज तुहानूं पैसे कमाउण दा जरिया दसदा आ, ते ओह वी घरे बैठे उठाए। आ देखो इह आ विनोमो ऐप। सब तो पहला फोन में विनोमो ऐप इंस्टॉल करांगे। ऐप नूं ओपन करन तों बाद तुसीं मेरे रियल अकाउंट में बैलेंस चैक कर सकते हो, 39,615 रुपए। असिस्ट ते क्लिक करके आप असिस्ट सिलेक्ट कर सकते हो, जिदा कि मैं पहला ही असिस्ट सिलेक्ट की हुई है। मेक डिपोजिट ते क्लिक करके पैसे डिपोजिट कर सकते हैं। विनोमो की सपोर्ट आ, कोई भी प्रॉब्लम आती है तो इन्हां नाल कॉन्टैक्ट कर सकते हैं। डिफरेंट स्टाइल के ग्राफ ने, हुण आपां इहदे 'च ट्रेड करांगे। सब तो पहला इनवैसटमेंट ते क्लिक करांगे, 7,000 सिलेक्ट कर लिया, डाउन ते क्लिक करता। डाउन ते क्लिक मैं इसलिए किया क्योंकि मैं ग्राफ एनालाइज किया कि ग्राफ डाउन जाऊगा, तो 7,000 इनवैसट कर दिते ने। ਉਹ ਬੱਲੇ ਆਪਾਂ ਟ੍ਰੇਡ ਕਰਕੇ ਪੂਰੇ ਅਰਨ ਕਰ ਲਏ 12,600 ਰੁਪਏ। ਬੈਲੈਂਸ ਨੂੰ ਵਿਦਡਰਾ ਕਰਨ ਲਈ ਕਿਸੇ ਵੀ ਵਿਦਡਰਾ ਫੰਡ 'ਤੇ ਕਲਿੱਕ ਕਰਕੇ ਬਿਨਾਂ ਕਿਸੇ ਨੂੰ ਪੈਸੇ ਦਿੱਤੇ ਆਪਾਂ ਆਪਣੇ ਅਕਾਊਂਟ ਦੇ ਵਿੱਚ ਬੈਲੈਂਸ ਨੂੰ ਪਾ ਸਕਦੇ ਹਾਂ। ਕਿਉਂ ਹੈਗੀ ਆ ਨਾ ਗੱਲਬਾਤ, ਦੇਖੋ ਤੁਸੀਂ ਵੀ ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੋਂ ਸਾਰੇ ਇੰਸਟਾਲ ਕਰੋ। ਅਤੇ ਇੱਕ ਜ਼ਰੂਰੀ ਗੱਲ, ਜਿਹੜਾ ਵੀ ਡਿਸਕ੍ਰਿਪਸ਼ਨ ਦੇ ਲਿੰਕ ਤੋਂ ਇੰਸਟਾਲ ਕਰੂਗਾ ਉਹਨੂੰ $1,000 ਡੈਮੋ ਅਕਾਊਂਟ ਦੇ ਵਿੱਚ ਫ੍ਰੀ ਮਿਲਣਗੇ, ਜਿਹੜੇ ਕਿ ਤੁਸੀਂ ਵਿਨੋਮੋ ਐਪ ਵਿੱਚ ਯੂਜ਼ ਕਰ ਸਕਦੇ ਹੋ। जिथे मैं जाना हो ना उथे जान नूं पहला ही तैयार हो जाओ। हरमन मेनू नहीं पता, चाहे किसी दे गोडे लगन चाहे गिटे, आपां तां फतेहपुर कल जाना ही जाना। चल कोई ना यार, बाग चलांगे, हुण करिए भी की।
ਚੱਲ ਹੁਣ ਕੀ ਦੇਖੀ ਜਾਂਦੀ ਆ ਤਿਆਰ ਤਾਂ ਹੋ ਗਏ ਚੱਲ ਚੱਲੀਏ ਹੁਣ ਓਹੋ ਖੜ ਜਾਓ ਹੁਣ ਤੁਹਾਨੂੰ ਜ਼ਿਆਦਾ ਕਾਹਲੀ ਪਈ ਹੈ ਜਾਣ ਦੀ ਪਹਿਲਾਂ ਉਹਨਾਂ ਨੂੰ ਵਗ ਜਾਣ ਦੇ ਹਰਮਨ ਹੋਰਾਂ ਨੂੰ ਆਪਾਂ ਬਾਅਦ ਚੋਂ ਜਾਵਾਂਗੇ ਕਿਉਂ ਕੀ ਹੋ ਗਿਆ ਕੀ ਦੇਖਦੀ ਆ ਹੁਣ ਮੈਂ ਤੁਹਾਨੂੰ ਰਾਤ ਸਾਰਾ ਕੁਝ ਦੱਸ ਦੂੰਗੀ ਹੁਣ ਤੁਸੀਂ ਚੁੱਪ ਕਰਕੇ ਬਹਿ ਜਾਓ अपने साडू तो अगे लंघ के ना रुमाल सिट के जांदा हुंदा तुसीं चौड़ करनी आ अच्छा हुण आही काम रह गया मैनू ਤੁਸੀਂ ਨਾ ਬਾਲਾ ਨਾ ਬੋਲਿਆ ਕਰੋ ਜਿੰਨਾ ਕਿਹਾ ਉਹਨਾਂ ਕਰ ਲਓ ਚੱਲ ਚੰਗਾ ਬਾਈ ਲਗਾ ਲਓ ਹੁਣ ਅੱਗੇ ਲੱਗਦਾ ਵੀਰ ਜੀ ਦਾ ਰੁਮਾਲ ਡਿੱਗ ਗਿਆ ਰੋਕ ਲਓ ਆਪਾਂ ਚੱਕ ਕੇ ਫੜਾ ਦਾਂਗੇ ਉਹ ਕਾਮਲੀ ਹੋਈਆਂ ਉਹ ਤਾਂ ਤੂੰ ਇੰਨੀ ਤੇਜ਼ ਬਣਦੀ ਆ ਅਗਲਾ ਸਾਡੂ ਵਾਲੀ ਕਰਕੇ ਗਿਆ ਐਵੇਂ ਕਹਿ ਰਿਹਾ ਵਿਆਹ ਦੇਖ ਲਾ ਕੱਢ ਲਈ ਗੱਡੀ ਮੂਹਰੇ ਚੱਕ ਲਾ ਰੁਮਾਲ ਅੱਛਾ ਐ ਕਿੱਦਾਂ ਉਹਨੇ ਇਹਨੇ ਮੈਨੂੰ ਪੱਕਾ ਪਤਾ ਉਸ ਗੈਣ ਚ ਹੀ ਨਹੀਂ ਕਰਵਾਇਆ ਹੋਣਾ ਕੋਈ ਨਾ ਇਹ ਤਾਂ ਮੈਂ ਦੱਸਦੀ ਹਾਂ ਤੁਸੀਂ ਐ ਕਰੋ ਜੀ ਗੱਡੀ ਪਿੱਛੇ ਹੀ ਰੱਖਿਓ ਅੱਗੇ ਨਾ ਕੱਢਿਓ ਕਿਉਂ ਦੱਸਦੀ ਹਾਂ ਕੋਈ ਨੀ ਗੱਡੀ ਕਿਉਂ ਹੌਲੀ ਕਰ ਲਈ ਇਹਨਾਂ ਨੇ अच्छा फ्रूट ले गए ने
ਕਿੰਨੇ ਪੈਸੇ ਹੋ ਗਏ ਬਾਈ? 250 ਜੀ। 250? ਜੱਸੇ ਬਾਈ ਦਾ ਤਾਂ 100 ਰੁਪਏ ਚ ਸਰ ਗਿਆ, ਆ ਮੇਰਾ 250 ਨੂੰ ਖੂਹ ਹੋ ਗਿਆ। ਹੋਰ ਰਮਨ ਪੁੱਤ ਠੀਕ ਹੋ? ਹਾਂਜੀ ਮੰਮੀ, ਸਭ ਠੀਕ ਠਾਕ, ਤੁਸੀਂ ਦੱਸੋ? ਮੈਂ ਵੀ ਠੀਕ ਹਾਂ ਪੁੱਤ। ਹੈਲੋ ਮੰਮੀ, ਤੁਹਾਡੇ ਲਈ ਐਪਲ ਲੈ ਕੇ ਆਏ ਸੀ। ਪੁੱਤ ਇਹਦੀ ਕੀ ਲੋੜ ਸੀ, ਰਹਿਣ ਦਿੰਦੇ? ਨਹੀਂ ਕਿਉਂ ਰਹਿਣ ਦਿੰਦੇ ਮੰਮੀ, ਸੇਬ ਤਾਂ ਲੈ ਕੇ ਆਉਣੇ ਸੀ। ਵਿਆਹ ਤੋਂ ਬਾਅਦ ਅਸੀਂ ਪਹਿਲੀ ਵਾਰ ਤਾਂ ਆਏ ਆ ਘਰੇ, ਲਿਆਉਣ ਨੂੰ ਤਾਂ ਅਸੀਂ ਕੇਲੇ ਵੀ ਲਿਆਂਦੇ, ਨਾਲੇ ਸਸਤੇ ਸੀ, 100 ਰੁਪਏ ਦੇ 3 ਕਿਲੋ। ਫਿਰ ਕੇਲੇ ਤਾਂ ਦੇਸੀ ਜਿਹੇ ਬੰਦੇ ਲੈ ਕੇ ਆਉਂਦੇ ਆ। ਹਰਮਨ ਕਹਿੰਦੇ ਅਸੀਂ ਅਫਸਰ ਹਾਂ, ਅਸੀਂ ਤਾਂ ਸੇਬ ਲੈ ਕੇ ਜਾਵਾਂਗੇ। ਬੈਠੋ, ਮੈਂ 2 ਮਿੰਟ ਚ ਆਇਆ। ਹੈਲੋ ਬਾਈ ਜੀ, ਕੌਫੀ ਪੀਓ। ਕੌਫੀ ਤਾਂ ਸਾਲਾ ਸਾਹਿਬ ਬੜੀ ਸਵਾਦ ਬਣਾਈ ਹੈ। ਮੇਰੇ ਸਾਲਿਆ, ਆ ਕੀ ਮਜ਼ਾਕ ਆ ਓਏ? ਕੀ ਹੋ ਗਿਆ ਬਾਈ ਜੀ? ਨਾ ਇਹਨਾਂ ਨੂੰ ਚੀਨੀ ਦੇ ਕੱਪਾਂ 'ਚ ਕੌਫੀ ਅਤੇ ਮੈਨੂੰ ਆ ਟੁੱਟੇ ਜਿਹੇ ਗਲਾਸ 'ਚ ਚਾਹ। ਉਹ ਪੁੱਤ ਹਰਮਨ ਚਾਹ ਘੱਟ ਪੀਂਦਾ ਤਾਂ ਇਹਨੂੰ ਕੌਫੀ ਦੇ ਤੀ। ਨਾ ਜੇ ਮੇਰਾ ਸਾਡੂ ਨਹੀਂ ਪੀਂਦਾ ਚਾਹ, ਮੈਂ ਤਾਂ ਕੌਫੀ ਪੀ ਸਕਦਾ, ਮੇਰੇ ਕਿਹੜਾ ਕੌਫੀ ਵਾਲਾ ਸਿਰ ਨਹੀਂ ਲੱਗਿਆ ਹੋਇਆ। ਉਹ ਅਫਸਰ ਬੰਦਿਆਂ ਅਤੇ ਦੇਸੀ ਬੰਦਿਆਂ 'ਚ ਆਹੀ ਤਾਂ ਫਰਕ ਹੁੰਦਾ, ਅਫਸਰ ਸਾਹੀ ਵੀ ਅਫਸਰ ਬੰਦਿਆਂ ਦੀ ਹੁੰਦੀ ਹੁੰਦੀ ਆ, ਦੇਸੀਆਂ ਦੀ ਨਹੀਂ। ਹਾਂ ਲੈ ਜਾਓ ਚੱਕ ਕੇ ਗਲਾਸ ਇੱਥੋਂ, ਅਸੀਂ ਵੀ ਪੀਣੀ ਚਾਹ। ਉਹ ਕੋਈ ਨਹੀਂ ਬਾਈ ਜੀ, ਗੁੱਸਾ ਕਿਉਂ ਹੁੰਦੇ ਹੋ, ਮੈਂ ਤੁਹਾਨੂੰ ਵੀ ਕੌਫੀ ਲਿਆ ਦਿੰਦਾ। ਲੈ ਆ ਗਈ ਕੌਫੀ। ਆਈ ਹੋਈ ਕੌਫੀ ਤੇ ਮੰਗਾਈ ਹੋਈ ਕੌਫੀ, ਫਰਕ ਤਾਂ ਦੋਨਾਂ 'ਚ ਹੈਗਾ ਹੀ ਆ ਨਾ। ਹੈ, ਇਹਨਾਂ ਦੋਵਾਂ ਨੂੰ ਕੀ ਹੋ ਗਿਆ? ਮੈਨੂੰ ਲੱਗਦਾ ਇਹ ਦੋਵੇਂ ਜਣੇ ਭਾਈ ਭਾਈ ਤੋਂ ਸਾਡੂ ਸਾਡੂ ਹੋ ਗਏ ਇੱਥੇ ਆ ਕੇ। ਇਹਨਾਂ ਦੋਨਾਂ ਨੂੰ ਕੀ ਹੋ ਗਿਆ, ਇਹ ਤੇ ਕਦੇ ਲੜਦੇ ਹੀ ਨਹੀਂ ਸੀ। ਚਲੋ ਪੁੱਤ, ਆਪਾਂ ਦੂਜੇ ਕਮਰੇ ਚੱਲਦੇ ਆ, ਇਹਨਾਂ ਨੂੰ ਮਾਰਨ ਦੋ ਗੱਲਾਂ। ਰਮਨ ਰੋਟੀ ਲੈ ਕੇ ਆਈ? ਲਿਆਉਂਦੀ ਆ ਜੀ। ਅਮਰ ਰੋਟੀ ਨਹੀਂ? ਹਾਂਜੀ ਆਈ।
रमन रोटी लगे आई लिया जी। अमन रोटी लगे आई। हाँ जी हाँ जी आनी आ। रमन रोटी लेके आई लियानी आ जी। अमन रोटी लेके आई। हाँ जी लियानी आ। नी कुड़ियो ਤੁਹਾਡੇ ਪ੍ਰਾਹੁਣਿਆਂ ਦੇ ਢਿੱਡ ਨੇ ਕਿ ਟੋਏ ਖਾਣਾ ਹੀ ਨਹੀਂ ਹਟਦੇ। ਆਟਾ ਮੁਕਾਤਾ ਦੁਆਰ ਤੋਂ ਗੁੰਨਣਾ ਪੈ ਰਿਹਾ ਹੈ। ਪਤਾ ਨਹੀਂ ਮੰਮੀ ਅੱਗੇ ਤਾਂ ਹਰਮਨ ਨੇ ਕਦੇ ਇੰਨੀ ਰੋਟੀਆਂ ਖਾਧੀਆਂ ਨਹੀਂ। ਹਾਂ ਮੰਮੀ ਅੱਗੇ ਤਾਂ ਜੱਸੇ ਨੇ ਵੀ ਨਹੀਂ ਕਦੇ ਖਾਧੀਆਂ ਸੀ ਇੰਨੀਆਂ ਰੋਟੀਆਂ। ਅੱਜ ਤਾਂ ਤਾਰਕ ਮਹਿਤਾ ਵਾਲਾ ਡਾਕਟਰ ਹਾਥੀ ਬਣਿਆ ਪਿਆ। ਆਏ ਹਾਏ ਇੰਨੀਆਂ ਰੋਟੀਆਂ ਤਾਂ ਸਾਡਾ ਭਈਆ ਨਹੀਂ ਖਾਂਦਾ ਜਿੰਨੀਆਂ ਰੋਟੀਆਂ ਇਹ ਖਾਂਦੇ ਨੇ। रमन रोटी लेके आई। अमन रोटी लेके आई। रमन रोटी लेके आई छेती। जसे भाई तू इत्थे। हरमन तू इत्थे। हाँ भाई पर तू भी इत्थे। हाँ भाई मेरे ने तपा रखा जी मैनू हूं जो रोज 20-22 रोटियां लुको के डंगरां नू पाईआं ना फिर पता लगू नू। अच्छा भाई मैं भी इत्थे यही करना आया। ला रहा मना हाथ खवा डंगरां नू। देख कि मैं डंगर लिस्से करे पे ने ਨਹੀਂ ਮੇਰੇ ਸਾਡੇ ਦੇ ਕੁਝ ਪਰਾਉਂਦੇ ਵੀ ਨਿਕਣ। ਸਹੀ ਗੱਲ ਆ ਭਾਈ ਆਪਾਂ ਇਹਨਾਂ ਨੂੰ ਟੋਕੀਆਂ ਖਵਾਉਂਦਾਵੇ 2-3 ਦਿਨ ਆਪਾਂ ਨੂੰ ਪੁੰਨ ਬਹੁਤ ਲੱਗੂ। ਸਹੀ ਗੱਲ ਆ ਜੇ ਕੁਝ ਹੋਰ ਨਹੀਂ ਪੁੰਨੇ ਕੱਟ ਲਈਏ। ਸਹੀ ਗੱਲ ਆ ਭਾਈ ਖਵਾ ਦੇ ਖਵਾ ਦੇ। ਲੈ ਪੁੱਤ ਲੈ ਰੋਟੀਆਂ ਵੀ ਮਿਲ ਜਾਂਦਾ ਅੱਜ ਆਟਾ ਮੁਕਾਤਾ ਹੋਣਾ ਇਹਨਾਂ ਦਾ। ਚੱਲ ਭਾਈ ਆ ਜਾ ਲੱਗੀ ਕਿਤੇ ਉਹਨੂੰ ਕੋਈ ਆ ਵੀ ਨਾ ਜਾਵੇ। ਭਾਈ ਬਚਾ ਕੇ ਖਾ ਲਈਆਂ ਥੱਲੇ ਥੱਲੇ ਬੈਠ ਕੇ। देख लो पुत मर्जी है थोड़ी। नहीं नहीं जी सरदा नहीं हुण तां जाना ही पऊ। चंगा जी ਫਿਰ ਹਰਮਨ ਹੋ ਜਾ ਸ਼ੁਰੂ। ਉਹ ਜਾਓ ਜਾਓ ਸਾਧੂ ਸਾਹਿਬ ਮੰਗਵੀਂ ਗੱਡੀ ਆ ਅਗਲਾ ਕਾਲੀ ਕਰਦਾ ਉਹ ਇੰਨੇ ਜਣ ਕਿੱਥੇ ਰੱਖਣ ਦਿੰਦਾ। ਨਾ ਨਾ ਵੀਰ ਜੀ ਐਡੀ ਵੀ ਕੋਈ ਗੱਲ ਨਹੀਂ। ਉਹ ਭਾਈ ਗੱਲ ਤਾਂ ਇਹੀ ਆ ਨਹੀਂ ਬੰਦਾ ਸਹੁਰੇ ਘਰ ਆਇਆ ਹੋਵੇ ਨਵਾਂ ਨਵਾਂ ਤੇ ਦੂਜੇ ਦਿਨੇ ਮੁੜ ਜੇ। ਉਹ ਨਹੀਂ ਨਹੀਂ ਤੁਸੀਂ ਜਾਓ ਗੱਡੀ ਮੁੜਵਾ ਅਗਲੇ ਦੀ ਜਾ ਕੇ ਆਪਾਂ ਤਾਂ ਰਾਤ ਨੂੰ ਅੱਜ ਪ੍ਰੋਗਰਾਮ ਬਣਾਵਾਂਗੇ ਮੀਟ ਤੇ ਨੀਟ ਦਾ। ਲੈ ਜੇ ਆਹ ਗੱਲ ਆ ਪਿਆ ਬਹਿਗਾ ਆਹ ਬੈਠਾ ਜੱਟ ਮੈਂ ਨਹੀਂ ਜਾਂਦਾ ਅਣਖ ਦਾ ਸਵਾਲ ਆ। ਆ ਬਣੀ ਨਾ ਗੱਲ। ਚੱਲ ਫਿਰ ਉੱਠ ਸਾਲੇ ਨੂੰ ਕਹਿਣਾ ਮਹਿਫਲ ਦਾ ਪ੍ਰਬੰਧ ਕਰੇ। ਚੱਲ ਆ ਯਾਰ ਬਾਈ।
ਟੁੱਟੀ ਕਿਸਮਤ ਮੇਰੀ ਜਿਹੜਾ ਇਹਨਾਂ ਨੂੰ ਇੱਥੇ ਬੁਲਾ ਲਿਆ। ਆ ਬਹਿ ਗਏ ਹੁਣ ਨੀਟਾਂ ਮੀਟਾਂ ਤੇ। ਕੋਈ ਨਾ ਭਾਕਰੇ, ਜਮਾਈ ਭਾਈ ਪੀਂਦੇ ਹੀ ਹੁੰਦੇ ਨੇ। ਆਹੋ ਤੂੰ ਤਾਂ ਕਹਿਣਾ ਹੀ, ਤੈਨੂੰ ਜੋ ਪੀਣ ਨੂੰ ਮਿਲਜੂ। ਮੇਰੇ ਸਣੇ ਦੇ ਆਪ ਤਾਂ ਬਾਗੇ ਸੋਹਣੇ, ਉਹ ਮੇਰੇ ਬਾਗੇ ਦੌੜੇ। ਇੰਨਾ ਕੰਮ ਤਾਂ ਜਵਾਨੀ ਵੇਲੇ ਵੀ ਨਹੀਂ ਕੀਤਾ ਜਿੰਨਾ ਹੁਣ ਕਰਨਾ ਪੈ ਰਿਹਾ। ਇੱਕ ਮੇਰੇ ਸਾਲ ਦੀ ਮਸ਼ੀਨ ਨਹੀਂ ਚਲਾਉਣੀ ਆਉਂਦੀ, ਪਤਾ ਨਨੇ ਕੁੜੀਆਂ ਨਾਲੇ ਇੰਨਾ ਕੰਮ ਕਰਦੀਆਂ ਨੇ, ਨਾਲੇ ਲੜ ਲੜ ਜੇਲ ਵਾਈ ਰੱਖਦੀਆਂ ਨੇ। ਮੇਰੇ ਸਾਲ ਨੂੰ ਜਮੀ ਫਿਕਰ ਨਹੀਂ ਬੁੜੇ ਦਾ, ਕੰਧੇ ਨੂੰ ਛੱਡ ਕੇ ਭਾਗੇ, ਆਪ ਤਾਂ ਜਾ ਕੇ ਸਹੁਰੇ ਬਹਿ ਗਏ। ਸਾਲੇ ਘੱਟੋ ਘੱਟ ਇਹ ਸੋਚ ਲੈਂਦੇ ਵੀ ਬਜ਼ੁਰਗ ਬੰਦਾ ਰੋਟੀ ਕਿੱਥੇ ਖਾਊ, ਇਕੱਲਾ ਘਰੇ।